ਗੱਡੀ ਆ ਵਰਨਾ ਫਲੂਟ ਇੱਦਾਂ ਇਹ ਸਸਪੈਂਸ਼ਨ ਦਾ ਕੰਮ ਕਰਨਾ ਆਪਾਂ। ਖੜਕਦਾ ਬਸ, ਸਟੀਅਰਿੰਗ ਵੀ ਬਹੁਤ ਖੜਕਦਾ ਵਾ। ਆਹ ਗੋਲੀਆਂ ਬਹੁਤ ਖਰਾਬ ਆ। ਆਹ ਲਿੰਕਾਂ ਨੂੰ ਸਾਰਾ ਕੁਝ ਪਾਉਣਾ ਵਾ, ਇਹਦੇ ਲਈ ਲਿੰਕ ਖਰਾਬ ਆ। ਆਹ ਵੀ ਗੋਲੀਆਂ ਖਰਾਬ ਆ। ਟੈਂਟ ਸਟੀਅਰਿੰਗ ਦਾ ਕੰਮ ਵੀ ਕਰਨਾ ਆਪਾਂ। ਖੜਕਦੀ ਬਹੁਤ ਸੀ, ਉਹਨੂੰ ਖੋਲ ਦੇਣਾ ਆਪਾਂ। ਚਮਚੇ ਖੋਲਤੇ ਆਪਾਂ। ਆਹ ਦੂਜਾ ਪਾਉਣਾ, ਆਹ ਗੋਲੀਆਂ ਆਉਣੀਆਂ ਤੇ ਸਟੀਅਰਿੰਗ ਵੀ ਖੋਲ ਲਾਂਗੇ ਆਪਾਂ। ਬੋਟ ਖੋਲ ਦੇਣਾ ਪਹਿਲੇ। खोल दे अपना। हेलो हेलो सुक्का पे जी मस्त तंगो खड़कता है। की हाल है इस तरह सुक्का पे जमा तंगो खड़कता है। ਧੋਵਾਂਗੇ ਫਿਰ ਪਾਉਣੇ ਦੇ ਬੁਸ਼ ਸਭ ਬਦਲਣਾ ਪਏਗਾ ਬੁਸ਼ ਤੋਂ। ਬਹੁਤ ਮੇਰਾ ਧੋਤਾ ਗਿਆ ਸਾਰਾ ਚੰਗੀ ਤਰ੍ਹਾਂ। ਧੋਤਾ ਗਿਆ पत्ती लाने बने। पत्ती होंगी मूहरे के ले जूगी ला के बस पे टक टक पैदा वा गया। पत्ती उत्ते लग गई ग्रीस ला के पा देंगे। पर हम ओपिनियन पा देंगे पानी नोट ला देंगे। नोट इतने ला देंगे। टाइट कर देंगे बाद चाबी ने एक बार नाल ला ला देंगे बाल जॉइंट। बाल जॉइंट ला देंगे।
ਦੂਜਾ ਵੀ ਲਾ ਦਾਂਗੇ ਬਾਲ ਦਾ ਪੱਤੀ ਇਹਦੀ ਮੂਰੇ ਆਵੇ ਇੱਥੇ ਪਿਆ ਲੋਕ ਜਿਆਦਾ ਇੱਥੇ ਵੇਖਿਆ ਉੱਥੇ ਪਿਆ ਹੋਣਾ ਲਾ ਵੀ ਲੱਗ ਗਿਆ ਓਕੇ ਆਉਣਾ ਕਰਾਂ ਬਾਲ ਦਾ ਨਾ ਪੈ ਗਏ ਆ ਟੈਂਪਰ ਪਾਸ ਵੀ ਖਰਾਬ ਆ ਇਹ ਨਵਾਂ ਪਾ ਦਾਂਗੇ ਇਹਨੂੰ ਗਰੀਸ ਲਾ ਲੈਣਾ ਗਰੀਸ ਲਾ ਕੇ ਇੱਦਾਂ ਪਾ ਦੇਣਾ ਇੱਕ ਸਪਰਿੰਗ ਹੁੰਦਾ ਇੱਥੇ ਪੈ ਜੀ ਆ ਬਾਅਦ ਲੱਗ ਗਿਆ ਬਹੁਤ ਇਹਨੂੰ ਕੱਸ ਕੇ ਢਿੱਲ ਕੱਢ ਦਾਂਗੇ ਲੇਜ ਦੀ ਪਲੇਟ ਨਿਕਲ ਗਈ ਸਾਰੀ ਓਕੇ ਹੋ ਗਿਆ ਹੁਣ ਆਪਾਂ ਚੈੱਕ ਨੋਟ ਕਰ ਦਾਂਗੇ ਟਾਈਟ ਹੋ ਗਿਆ ਇਹਨੂੰ ਚੈੱਕ ਨੋਟ ਕਰ ਦਿੰਦੇ ਟਾਈਟ ਕਰ ਦਾਂਗੇ ਲਾ ਦਾਂਗੇ ਬੂਟ ਉੱਪਰਲੇ ਆ ਵੀ ਨਵੀਆਂ ਪਤਾ ਸਪੋਰਟਰ ਰਬੜਾ ਨਹੀਂ ਫਿਰ ਤੈਨੂੰ ਪੈਂਟ ਆਉਣਾ ਆ ਰਬੜਾ ਸਹੀ ਸੀਗਾ ਇਹਦੀਆਂ ਗੋਲੀਆਂ ਖਰਾਬ ਸੀ ਆ ਇਹ ਨਵੀਆਂ ਪਾਤੀਆਂ ਆਪਾਂ ਦੋਨੇ ਰਬੜਾਂ ਸਹੀ ਸੀ ਇਹ ਨਵੀਆਂ ਪਾਤੀਆਂ ਗੋਲੀਆਂ ਕਰ ਦਾਂਗੇ ਪੈ ਗਿਆ ਲਾ ਦਾਂਗੇ ਇਧਰਲਾ ਬੋਟ ਜਾਵੇ ਟਾਈਟ ਕਰ ਦਾਂਗੇ ਦੋਨੇ ਬੋਲਟ ਦੂਜਾ ਹੀ ਪਾ ਕੇ ਇਧਰਲਾ ਵੀ ਲਿਆ ਇਧਰਲਾ ਵੀ ਬੋਲਟ ਪਾ ਦੇਣਾ ਚੱਲ ਬੋਲਟ ਪਾ ਥੱਲੋਂ ਚੱਕ ਕੇ ਚੱਲ ਲਾ ਦੇਣਾ ਲੱਗ ਗਿਆ सारे बोल्ट टाइट कर देंगे फिर स्टीयरिंग ला देना बोल्ट हो गया टाइट अभी टाइट होगा स्टीयरिंग ला देंगे अपन बोल्ट ला देंगे अपन बड़े बोल्ट लाते ला दिया हाँ आप इस तार में गोटी पड़ी मेरा कपड़ा मार ला गोटी वो पड़ी सुधा भी करते चेक ओके अच्छा क्या अब लैंका भी नवी पाने खोल दे हाँ इदा पा दे बस इधर नाट ला दे ला दे कोई चक्कर नहीं बहुत आगे फिर कर रही कर दे टाइट कोई नहीं फुल
ਚੱਲ ਕਸ ਬਟਾ ਮੈਨੂੰ ਕਹਾ ਦੇ ਮੇਰਾ ਕਮਿਊਨਿਕੇਟ ਕਰ ਦੇ ਮੇਰਾ ਚੱਲ ਬਹੁਤ ਆ ਚੱਲ ਚੱਲ ਪਾ ਦੇ ਪਾ ਦੇ ਨਾਟਕ ਦਾ 19 ਨੰਬਰ ਲੱਗਣਾ 19 ਨੰਬਰ ਪਾਇਓ ਚੱਕ ਹਾਂ ਚੱਲ ਕਸੇਣਾ ਇਦਾਂ ਹੀ ਹਾਂ ਬਸ ਹੁਣ ਛੱਡ ਥੱਲੇ ਇੱਥੇ ਨਾਮ ਕਸ ਦੇ ਬਸ ਦਾ ਵੀ ਨਵੀਂ ਪੈ ਗਈ ਓਕੇ ਉਹ ਚੜਾ ਦੇ ਲਓ ਜੀ ਓਕੇ ਹੋ ਗਿਆ ਸਾਰਾ ਕੁਝ ਲੈਂਕਾਂ ਵੀ ਪੈ ਗਈਆਂ ਗੋਲੀਆਂ ਪੈ ਗਈਆਂ ਸਟੀਅਰਿੰਗ ਵੀ ਓਕੇ ਹੋ ਗਿਆ ਹੁਣ ਆਪਾਂ ਤਾਂ ਗੱਡੀ ਤੇ ਪਾਉਂ